उच्चारण करो जी सतनाम श्री वाहे गुरु जी, करो बख्शिश फिर उच्चारण करो जी सतनाम श्री वाहे गुरु जी। सतगुरु गुरु अर्जुन देव महाराज जी ने अज दे इस महीने दे राही अंदर दी उस अवस्था नू बयान कीता है जिस विच परम पिता परमेश्वर नू अकाल पुरख वाहगुरु जी नू अपने अंतर आत्मे तो जो प्यार करन वाला है, जो उस दे जीवन विच वापर दे, ते उस अंदर दी तड़प नू, अंदर दी बेबलता नू, अंदर दी खेच नू, जा अंदर दी प्रीत नू, अपनी जबान दे अखरां दे राखी परमेश्वर जी दे चरणा विच फरियाद भी करदे ने, ते नाले अरदास विच ए भी कहणगे मालक कोई एहो जी बंदगी वाली रूह मिला दे के जिस दे मिलाप दे नाल असाडी तेरे तक पहुँच हो जाए, असी तेरे तक पहुँच सकीए। असों दे मखीने विच एक प्रेम दा उछाला है जिसनू महाराज जी ने बाणी विच पहली तुक विच कहा, असुन प्रेम उमाहड़ा क्यों मिली है हर जाए। देखो इस पदे विच इस बचन विच प्रश्न भी ने, जिज्ञासा भी है, ते उस जिज्ञासा दा उत्तर भी है। पर विचार तो पहला एक गल पक्की तरह मन विच दृढ़ कर लेनी चाहिए कि ये जितने भी बचन आ रहे ने, खास करके बेबलता नाल, तड़प नाल, मिलाप नाल, बैराग नाल, हजूर ने इनू अपनी जिंदगी विच खंडाया है। ये केवल बौद्धिक तल ते अकल दे तल ते उपजे कोई शब्द नहीं, ये तुर अंतर आत्मे तो हजूर दी अपनी प्यास जिन्हों संसार दे विच मालक ने जाहर कीता। महाराज कहिंदे ने जिवें भादों दा महीना त्राटका, कदी मीह पै जाना, कदी सूरज दी तपिश पैनी, कदी खुमस जिहा लग जाना, कदी दिल घबराण लग पैना, पर जदों असों दा महीना आउंदा है ते रुत विच वी कादर ने एक तब्दीली पैदा कर दित्ती है। भावां इह 12 माह दे अंदर आपां पढ़ने हां के सतवां महीना है, पर सर्दी दी रुत दा जिहड़ियां 6 रुतां ने, सर्द रुत दा ये पहला महीना मन्या है। इस रुत दे विच, इस महीने विच रुत दी तब्दीली है, मौसम सोहना आउण लग पिया, ते जदों शरीर उपर रुत चंगी प्रभाव पावे ते बंदे दे मानसिक अवस्था विच भी तब्दीली आउंदी है। जे गर्मी है ते बंदा खिजिया है, कल्पया है, ते महाराज जी ने कहा जे ही रुत काया सुख तेखा, तेखो जे ही देखी। जेहो जी रुत होवेगी ओहो जिहा प्रभाव शरीर कबूलेगा, ते जिहो जिहा प्रभाव शरीर कबूलेगा तन उपर पैण वाला असर मनुख दे मन उपर भी जरूर पैंदा है। जदों असों आया गर्मी चली गई, त्राटका चला गया, सोहनी रुत शुरू हो गई। महाराज कहिंदे ने इस रुत विच एक अंदर ने उछाला खादा, प्रेम दा उछाला आया, ते ओ प्रेम दा उछाला सी कि परिपूर्ण परमात्मा दे मिलन दी तन विच ते मन विच एक प्यास पैदा हो गई। असुन प्रेम उमाहड़ा क्यों मिलिया खर जाए, ये प्रश्न है। प्रेम दा उछाला तां आया, पर किवें मिलिया जाए, अपने उस साई नू, मालक नू, उस अपने मुरशद नू क्यों मिलिया खर जाए। मन तन प्यास दर्शन घणी, कोई आण मिलावे माए, मन विच वी तन विच वी
ਉਸ ਆਪਣੇ ਮਹਿਬੂਬ ਨੂੰ, ਪਰਮਾਤਮਾ ਨੂੰ, ਵਾਹਿਗੁਰੂ ਨੂੰ ਮਿਲਣ ਵਾਸਤੇ ਮਨ ਤਨ ਵਿੱਚ ਇੱਕ ਪਿਆਸ ਪੈਦਾ ਹੋ ਗਈ ਅਤੇ ਮਨ ਵਿੱਚ ਉੱਠਦਾ ਸਵਾਲ, ਮਾਂ ਉਸ ਨੂੰ ਕਿਵੇਂ ਮਿਲਿਆ ਜਾ ਸਕਦਾ ਹੈ? ਫਿਰ ਦੇਖੋ ਇਸ ਇੱਕ ਇੱਕ ਬਚਨ ਵਿੱਚ ਹਜ਼ੂਰ ਸਾਡੀ ਅਗਵਾਈ ਕਰੀ ਜਾਣਗੇ। ਜੇ ਕਿਹਾ ਕਿਵੇਂ ਮਿਲੀਏ ਪਿਆਸ ਹੈ, ਅਤੇ ਫਿਰ ਨਾਲ ਹੀ ਬਚਨ ਕੀਤਾ ਕਿ ਸੰਤ ਸਹਾਈ ਪ੍ਰੇਮ ਕੇ ਹਉ ਤਿੰਨ ਕਹਿ ਲਾਗਾਂ ਭਾਏ। ਇਹਦਾ ਮਤਲਬ ਜੇ ਪ੍ਰਸ਼ਨ ਹੈ ਕਿਉਂ ਮਿਲੀਏ ਖਰ ਜਾਏ, ਅਤੇ ਇਸੇ ਬਚਨ ਵਿੱਚ ਸਾਨੂੰ ਉੱਤਰ ਵੀ ਮਿਲਦਾ ਕਿ ਪਰਮਾਤਮਾ ਦੀ ਬੰਦਗੀ ਕਰਨ ਵਾਲੇ ਸੰਤ ਜਨ ਉਹ ਸਹਾਇਤਾ ਕਰਦੇ ਨੇ ਪਰਮਾਤਮਾ ਦੇ ਪਿਆਰ ਨੂੰ ਹੋਰ ਪਰਬਰ ਕਰਨ ਵਾਸਤੇ, ਅਤੇ ਜਿਨ੍ਹਾਂ ਦੇ ਅੰਦਰ ਆਪ ਸਿਮਰਨ ਨਿਰੰਤਰ ਚੱਲ ਰਿਹਾ। ਧੰਨ ਗੁਰੂ ਅਰਜੁਨ ਸਾਹਿਬ ਕਹਿ ਰਹੇ ਨੇ ਇਹੋ ਜਿਹੇ ਸੰਤ ਜਨਾਂ ਦੇ ਅਸੋਂ ਦੇ ਮਖੀਨੇ ਚਰਨੀ ਜਾ ਲੱਗਣਾ। ਦੇਖੋ ਜੀ ਇੱਕ ਇੱਕ ਨੁਕਤਾ ਸੰਖੇਪ ਜਿਹਾ ਅੱਜ ਵਾਚਣਾ ਹੈ। ਪਹਿਲੀ ਬੇਨਤੀ ਹੈ ਕਿ ਪ੍ਰੇਮ ਦਾ ਉਛਾਲਾ, ਮਨ ਅਤੇ ਤਨ ਵਿੱਚ ਪਿਆਸ, ਕਿਉਂਕਿ ਜਿੰਨੀ ਦੇਰ ਤੱਕ ਬੰਦੇ ਨੂੰ ਲੋੜ ਮਹਿਸੂਸ ਨਹੀਂ ਹੁੰਦੀ, ਓਨੀ ਦੇਰ ਤੱਕ ਇਨਸਾਨ ਭਾਲ ਵਿੱਚ ਵੀ ਨਹੀਂ ਤੁਰਦਾ। ਇਹ ਕੁਦਰਤ ਦਾ ਇੱਕ ਨੇਮ ਕਹਿ ਲਓ ਜਾਂ ਇਨਸਾਨ ਦਾ ਸੁਭਾਅ ਕਹਿ ਲਈਏ, ਜਿੰਨੀ ਦੇਰ ਤੱਕ ਲੋੜ ਨਹੀਂ ਓਨੀ ਦੇਰ ਤੱਕ ਬੰਦੇ ਦੀ ਨਜ਼ਰ ਵਿੱਚ ਕੋਈ ਕਦਰ ਨਹੀਂ। ਜਿਸ ਦਿਨ ਲੋੜ ਪ੍ਰਤੀਤ ਹੋਵੇਗੀ ਉਸ ਦਿਨ ਇਨਸਾਨ ਨੂੰ ਫਿਰ ਉਸ ਵਸਤੂ ਦੀ ਕਦਰ, ਉਸ ਦੀ ਕੀਮਤ, ਉਸ ਦਾ ਅਦਬ ਜਾਂ ਉਸ ਦੀ ਕੀਮਤ ਪਾਉਣ ਦੀ ਜਾਂਚ ਆ ਜਾਂਦੀ ਹੈ। ਅੱਜ ਸ਼ਬਦ ਆਇਆ ਇੱਕ ਪ੍ਰੇਮ ਉਮਾੜਾ ਅਤੇ ਦੂਜਾ ਪਿਆਸ। ਇੱਕ ਇਨਸਾਨ ਨੂੰ ਪਿਆਸ ਨਹੀਂ ਲੱਗੀ, ਸਰੀਰਕ ਪਿਆਸ ਕਹਿ ਲਈਏ, ਪਰ ਉਸ ਬੰਦੇ ਦੇ ਸਾਹਮਣੇ ਆਪਾਂ ਸ਼ਰਬਤ ਲੈ ਜਾਈਏ, ਠੰਡਾ ਪਾਣੀ ਲੈ ਜਾਈਏ, ਉਹ ਕਈ ਵਾਰੀ ਨੱਕ ਬੁੱਲ ਵੱਟੇਗਾ ਅਤੇ ਆਪਣੇ ਹੱਥਾਂ ਨਾਲ ਵੀ ਕਹੇਗਾ ਚਲੋ ਦੂਰ ਲੈ ਜਾਓ, ਮੈਨੂੰ ਇਸ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਉਸ ਦੇ ਅੰਦਰ ਪਿਆਸ ਨਹੀਂ, ਉਸ ਦੇ ਅੰਦਰ ਲੋੜ ਨਹੀਂ। ਜਦੋਂ ਪਿਆਸ ਨਹੀਂ, ਇਨਸਾਨ ਸ਼ਰਬਤ ਦੀ, ਪਾਣੀ ਦੀ ਕੀਮਤ ਕੋਈ ਨਹੀਂ ਜਾਣਦਾ। ਪਰ ਗੁਰਮੁਖੋ ਜਿਸ ਵੇਲੇ ਪਿਆਸ ਪੈਦਾ ਹੋ ਜਾਏ ਅਤੇ ਪਿਆਸ ਨਾਲ ਤੜਫਦਾ ਹੋਇਆ ਬੰਦਾ ਕਈ ਵਾਰੀ ਜ਼ਮੀਨ ਦੀਆਂ ਛੱਪੜੀਆਂ ਜੋ ਪਾਣੀ ਨਾਲ ਭਰੀਆਂ ਨੇ ਪਿਆਸ ਨਾਲ ਮਰਦਾ ਹੈ, ਜਦੋਂ ਉਦੋਂ ਜ਼ਮੀਨ 'ਤੇ ਪਏ ਹੋਏ ਪਾਣੀ ਨੂੰ ਦੀਆਂ ਬੁੱਕਾਂ ਭਰ ਕੇ ਆਪਣੇ ਮੂੰਹ ਵਿੱਚ ਪਾਉਣ ਲੱਗ ਪੈਂਦਾ ਹੈ। ਲੋੜ ਨਹੀਂ, ਕੀਮਤ ਦੱਸ ਦਿੱਤੀ, ਜੇ ਲੋੜ ਨਹੀਂ, ਪਿਆਸ ਨਹੀਂ ਅਤੇ ਪਾਣੀ ਦੀ ਕੋਈ ਕੀਮਤ ਨਹੀਂ, ਅਤੇ ਗੁਰਮੁਖੋ ਜੇ ਅੰਦਰ ਰੱਬ ਨੂੰ, ਪਰਮਾਤਮਾ ਨੂੰ ਮਿਲਣ ਦੀ ਪਿਆਸ ਨਹੀਂ, ਹਕੀਕਤ ਇਹ ਵੇ ਕਿ ਬੰਦੇ ਦੀ ਨਜ਼ਰ ਵਿੱਚ ਛੇਤੀ ਕੀਤਿਆਂ ਬਾਣੀ ਦੀ ਵੀ ਕੋਈ ਕੀਮਤ ਨਹੀਂ। ਪਿਆਸ ਪਾਣੀ ਦੀ ਕੀਮਤ ਸਿਖਾਉਂਦੀ ਏ, ਅਤੇ ਪਰਮਾਤਮਾ ਨੂੰ ਮਿਲਣ ਦੀ ਪਿਆਸ ਗੁਰੂ ਕੀ ਬਾਣੀ ਦੀ ਕੀਮਤ ਕਦਰ ਸਾਨੂੰ ਸਿਖਾਉਂਦੀ ਹੈ। ਮਹਾਰਾਜ ਜੀ ਨੇ ਪਹਿਲਾ ਬਚਨ ਕਿਹਾ ਭਾਈ ਪ੍ਰੇਮ ਦਾ ਉਛਾਲਾ ਉੱਠਿਆ ਅਤੇ ਮਨ ਤਨ ਵਿੱਚ ਪਿਆਸ ਪੈਦਾ ਹੋ ਗਈ। ਆਓ ਅਸੀਂ ਬਾਣੀ 'ਚੋਂ ਥੋੜ੍ਹੇ ਬਚਨ ਵੇਖ ਲਈਏ। ਪ੍ਰੇਮ ਇੱਕ ਅੰਦਰ ਦੀ ਖਿੱਚ ਹੈ, ਇੱਕ ਅੰਦਰ ਦੀ ਤੜਫ ਹੈ, ਇਹ ਕਈ ਰੂਪਾਂ ਵਿੱਚ ਇਨਸਾਨ ਦੇ ਅੰਦਰ ਵਰਤਦੀ ਏ। ਕਿਤੇ ਮੋਹ ਬਣ ਕੇ ਪੈਦਾ ਪ੍ਰਬਲ ਹੁੰਦੀ ਏ, ਅਤੇ ਗੁਰਮੁਖੋ ਕਿਤੇ ਸੁਧਾ ਪ੍ਰੇਮ ਬਣ ਕੇ ਪ੍ਰਬਲ ਹੁੰਦੀ, ਕਿਤੇ ਇਹ ਖਿੱਚ ਵਾਸ਼ਨਾਵਾਂ ਦਾ ਰੂਪ ਧਾਰਨ ਕਰ ਜਾਂਦੀ ਏ, ਅਤੇ ਕਿਤੇ ਇਹ ਖਿੱਚ, ਇਹ ਤੜਫ ਸੁਧਾ ਪਰਮਾਤਮਾ ਦੀ ਬੰਦਗੀ ਦੇ ਅੰਦਰ ਦਾ ਸੰਚਾਰ ਕਰਾਉਂਦੀ ਹੈ। ਥੋੜ੍ਹਾ ਜਿਹਾ ਪ੍ਰੇਮ ਉਛਾੜਾ ਕੀ ਹੈ, ਉਮਾੜਾ ਕੀ ਹੈ? ਇੱਕ ਇਨਸਾਨ ਉਹਦੇ ਅੰਦਰ ਇਸ਼ਕ ਮਿਜਾਜੀ ਦੀ ਖਿੱਚ ਪੈਦਾ ਹੋਈ, ਦੇਹਾਂ ਦੀ ਖਿੱਚ, ਸਰੀਰਾਂ ਦੀ ਖਿੱਚ, ਪਰ ਜਿਹੜੀ ਤਨ ਦੀ ਖਿੱਚ ਹੈ ਉਹ ਖਿੱਚ ਅਕਸਰ ਵਾਸ਼ਨਾ ਵੱਲ ਬੰਦੇ ਨੂੰ ਪ੍ਰਵਿਰਤ ਕਰਦੀ ਏ। ਪਰ ਗੁਰਮੁਖੋ ਜਿਹੜੀ ਪਰਮਾਤਮਾ ਅਤੇ ਗੁਰੂ ਦੇ ਪ੍ਰੇਮ ਦੀ ਖਿੱਚ ਹੈ ਉਹ ਸਾਨੂੰ ਰੂਖਾਨੀਅਤ ਵਾਲੇ ਪਾਸੇ, ਪਰਮਾਤਮਾ ਦੇ ਆਤਮਕ ਪ੍ਰੇਮ ਵਾਲੇ ਪਾਸੇ ਪ੍ਰਵਾਹਿਤ ਕਰਦੀ ਹੈ। ਖਿੱਚ ਹਰ ਇੱਕ ਇਨਸਾਨ ਵਿੱਚ, ਅਤੇ ਇਕੱਲਾ ਇਨਸਾਨ ਨਹੀਂ, ਪਰਮਾਤਮਾ ਨੇ ਕੋਈ ਚੀਜ਼ ਐਸੀ ਨਹੀਂ ਪੈਦਾ ਕੀਤੀ ਜਿਹਦੇ ਵਿੱਚ ਪ੍ਰੇਮ ਦਾ ਕਿਣਕਾ ਨਹੀਂ ਟਿਕਾਇਆ। ਆਓ ਅਸੀਂ ਬਾਣੀ 'ਚੋਂ ਦੇਖੀਏ, ਜਿਨ੍ਹਾਂ ਅੰਦਰ ਪਰਮਾਤਮਾ ਨੂੰ ਮਿਲਣ ਦੀ ਪਿਆਸ ਪੈਦਾ ਹੋ ਗਈ, ਗੁਰਮੁਖੋ ਉਹਨਾਂ ਦੇ ਪ੍ਰੇਮ ਦਾ ਉਛਾਲਾ ਕੈਸਾ ਹੈ? ਸਤਿਗੁਰੂ ਨੇ ਅਮੋਲਕ ਬਚਨ ਆਪਣੀ ਰਸਨਾ ਤੋਂ ਉਚਾਰਨ ਕੀਤੇ। ਕਬੀਰ ਸਾਹਿਬ ਜੀ ਦਾ ਇੱਕ ਸਲੋਕ ਆਉਂਦਾ, ਉਸ ਵਿੱਚ ਉਹਨਾਂ ਨੇ ਫਰਮਾਇਆ, ਕਹਿੰਦੇ ਨੇ ਇਹ ਪ੍ਰੇਮ, ਇਹ ਤੜਫ, ਇਹ ਕਸ਼ਿਸ਼, ਇਹ ਖਿੱਚ,
एक बिरहा का रूप धारण कर जाती।